ਸਿੱਖੀ ਦੇ ਪ੍ਰਚਾਰਕ ਪਰਮਜੀਤ ਸਿੰਘ ਉੱਤਰਾਖੰਡ ਨੇ ਰਣਜੀਤ ਸਿੰਘ ਟੱਡਰੀਆਂ ਵਾਲਿਆਂ ਨੂੰ ਜਵਾਬ ਦਿੰਦਿਆਂ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਮਜਬੂਰ ਹੋ ਕੇ ਮੈਨੂੰ ਕੁਝ ਲਿਖਣਾ ਪੈ ਰਿਹਾ ਹੈ, ਵਰਨਾ ਮੈਂ ਚਾਹੁੰਦਾ ਨਹੀਂ ਸਾਂ ਕਿ ਇਹਨਾਂ ਮੁਫਾਦਾਂ ਵਿੱਚ ਪਵਾਂ। ਭਾਈ ਰਣਜੀਤ ਸਿੰਘ ਟੱਡਰੀਆਂ ਵਾਲੇ ਵੀਰ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਜਿਹੜੀ ਵੀ ਵਿਚਾਰ, ਸਿਧਾਂਤ, ਅਸੂਲ ਜਾਂ ਕੋਈ ਗੱਲਬਾਤ ਉਹਨਾਂ ਨੂੰ ਅੱਜ ਕਿਸੇ ਨੇ ਦੱਸੀ ਜਾਂ ਕਿਤੋਂ ਪੜ੍ਹ ਲਈ, ਫਿਰ ਉਹਨਾਂ ਨੂੰ ਐਂ ਲੱਗਦਾ ਹੈ ਕਿ ਖੁਦਾਈ ਆਵਾਜ਼ ਸਭ ਤੋਂ ਪਹਿਲਾਂ ਮੈਨੂੰ ਸੁਣਾਈ ਦਿੱਤੀ ਹੈ, ਭਾਵ ਕਿ ਫੂਕ ਰੱਬ ਨੇ ਮੇਰੇ ਕੰਨ ਵਿੱਚ ਮਾਰੀ ਹੈ। ਬਾਕੀ ਕੁੱਲ ਮਨੁੱਖਤਾ ਸਦੀਆਂ ਤੋਂ ਬੋਲੀ ਹੀ ਘੁੰਮ ਰਹੀ ਹੈ, ਰੱਬ ਨੂੰ ਕੋਈ ਬੰਦਾ ਲੱਭਿਆ ਹੀ ਨਹੀਂ, ਇਹ ਪਰਮ ਰਾਧਾ ਸੁਆਮੀ ਡੇਰਾ ਨਾਲ ਮੇਲ ਖਾਂਦਾ ਹੈ। ਇਹ ਚੰਗੀ ਗੱਲ ਹੈ ਕਿ ਤੁਸੀਂ ਨਵੀਂ ਵਿਚਾਰ ਸਿੱਖਣ ਜਾਂ ਸਮਝਣ ਦੀ ਆਦਤ ਪਾਈ ਹੈ, ਪਰ ਐਸਾ ਨਹੀਂ ਕਿ ਤੁਹਾਡੇ ਤੋਂ ਪਹਿਲਾਂ ਉਹ ਵਿਚਾਰ ਕਿਸੇ ਨੇ ਸਾਂਝੀ ਨਹੀਂ ਕੀਤੀ। ਹੋ ਸਕਦਾ ਹੈ ਕਿ ਜਿਨ੍ਹਾਂ ਨੂੰ ਤੁਸੀਂ ਜਾਗਰੂਕ ਮਿਸ਼ਨਰੀ ਕਹਿ ਕੇ ਇਹ ਬੇਬੁਨਿਆਦ ਲਾਂਛਨ ਲਾ ਰਹੇ ਹੋ, ਉਹਨਾਂ ਨੇ ਬਹੁਤ ਘੱਟ ਖਰਚੇ ਸਾਧਨਾ ਵਿੱਚ ਰਹਿ ਕੇ ਵੀ ਇਹ ਵਿਚਾਰਾਂ ਅੱਜ ਤੋਂ 25-30 ਸਾਲਾਂ ਤੋਂ ਗਰਾਊਂਡ ਲੈਵਲ ਤੋਂ ਸਾਂਝੀਆਂ ਕੀਤੀਆਂ ਹੋਣ। ਉਹਨਾਂ ਕੋਲ ਤੁਹਾਡੇ ਵਾਂਗ ਲੱਖਾਂ ਦੇ ਕੈਮਰੇ ਜਾਂ ਸੋਸ਼ਲ ਮੀਡੀਆ ਤੇ ਬਿਠਾਈ ਟੀਮ ਦੇ ਖਰਚੇ ਨਾ ਪੂਰੇ ਹੁੰਦੇ ਹੋਣ, ਅਤੇ ਇਸਦਾ ਇਹ ਮਤਲਬ ਨਹੀਂ ਹੈ ਕਿ ਉਹਨਾਂ ਨੂੰ ਗੁਰਬਾਣੀ ਵਿੱਚੋਂ ਅਸਲ ਸਿਧਾਂਤ ਵਿਚਾਰਾਂ ਸਮਝਣ ਆਈਆਂ ਹੋਣ ਅਤੇ ਉਹਨਾਂ ਨੇ ਸਿੱਖ ਸੰਗਤਾਂ ਨਾਲ ਸਾਂਝੀਆਂ ਨਾ ਕੀਤੀਆਂ ਹੋਣ। ਤੁਸੀਂ ਲੇਟ ਆਏ ਜੀ ਆਇਆਂ ਨੂੰ, ਪਰ ਤੁਹਾਡੇ ਤੋਂ ਪਹਿਲਾਂ ਜੋ ਗੁਰਬਾਣੀ ਰਾਹੀਂ ਵਿਚਾਰਾਂ ਚੱਲੀਆਂ ਨੇ ਉਸ ਦੇ ਨਤੀਜੇ ਵਜੋਂ ਹੀ ਤੁਸੀਂ ਅਤੇ ਤੁਹਾਡੀਆਂ ਪਿਆਰ ਵਾਲੀਆਂ ਸੰਗਤਾਂ ਵਿੱਚ ਫਰਕ ਪਿਆ ਸੀ, ਨਹੀਂ ਤੇ ਤੁਹਾਡਾ ਬਦਲ ਜਾਣ ਦੇ ਵਿੱਚ ਕੋਈ ਜਾਦੂਈ ਛੜੀ ਦਾ ਰੋਲ ਨਹੀਂ ਹੈ। ਇਹ ਮੇਰਾ ਭਰਮ ਹੈ ਜਾਂ ਸੱਚ, ਮੈਨੂੰ ਲੱਗਦਾ ਕਿ ਤੁਸੀਂ ਬਦਲੇ ਦੀ ਭਾਵਨਾ ਵਿੱਚ ਪੈ ਗਏ ਹੋ। ਜਦੋਂ ਤੁਸੀਂ ਡੇਰਾਦਾਰ ਹੋ ਕੇ ਗੁਰੂ ਨਾਲ ਪਿਆਰ ਕਰਨ ਵਾਲੀ ਸੰਗਤ ਨੂੰ ਆਪਣੇ ਚਰਨੇ ਜੋੜ ਰਹੇ ਹੋ, ਉਸ ਵਕਤ ਇਹਨਾਂ ਜਾਗਰੂਕ ਮਿਸ਼ਨਰੀਆਂ ਨੇ ਹੀ ਤੁਹਾਡਾ ਪਖੰਡ ਜੱਗ ਜ਼ਾਹਰ ਕੀਤਾ ਸੀ, ਸੋ ਉਸ ਵਕਤ ਤੁਹਾਨੂੰ ਚੰਗਾ ਨਹੀਂ ਸੀ ਲੱਗਦਾ, ਪਰ ਅੱਜ ਤੁਸੀਂ ਇਹਨਾਂ ਨੂੰ ਬੇਬੁਨਿਆਦ ਅਤੇ ਫਜ਼ੂਲ ਦਾ ਭੰਡ ਕਹਿ ਕੇ ਆਪਣੀ ਕੀੜ ਕੱਢਦੇ ਹੋਏ ਨਜ਼ਰ ਆ ਰਹੇ ਹੋ। ਮੁੱਕਦੀ ਗੱਲ, ਚੰਗਾ ਹੁੰਦਾ ਵੀਰ ਰਣਜੀਤ ਸਿੰਘ ਜੀ, ਤੁਸੀਂ ਆਪ ਜਾਂ ਆਪਣੀ ਟੀਮ ਦੇ ਕਿਸੇ ਭਰਾ ਨੂੰ ਜਾਗਰੂਕਾਂ ਮਿਸ਼ਨਰੀਆਂ ਦੀ ਯੂਟਿਊਬ ਤੇ ਪਾਈਆਂ ਵੀਡੀਓ ਜਾਂ ਕਿਤਾਬਾਂ ਵਿੱਚ ਰੱਬ ਜੀ ਦੇ ਸੰਕਲਪ ਜਾਂ ਉਸਦੇ ਅਟਲ ਹੁਕਮ ਬਾਰੇ ਕੁਝ ਛਾਣਬੀਣ ਕਰ ਲੈਂਦੇ ਤਾਂ ਤੁਹਾਨੂੰ ਇਹ ਭਰਮ ਨਹੀਂ ਸੀ ਰਹਿਣਾ ਜੋ ਅੱਜ ਪਾਈ ਬੈਠੇ ਹੋ। ਬਹੁਤਿਆਂ ਨੇ ਮੈਨੂੰ ਚੁੱਪ ਰਹਿਣ ਦੀ ਸਲਾਹ ਦਿੰਦਿਆਂ ਇਹ ਵੀ ਕਿਹਾ ਕਿ ਤੁਹਾਨੂੰ ਰਣਜੀਤ ਸਿੰਘ ਦੇ ਨਿਊਜ਼ੀਲੈਂਡ ਵਾਲੇ ਵਕੀਲ ਦਾ ਪਤਾ ਹੀ ਹੈ, ਉਹ ਤੁਹਾਡੀ ਵਿਚਾਰ ਨੂੰ ਟੱਡਰੀਆਂ ਵਾਲਿਆਂ ਦੇ ਖਿਲਾਫ ਦਿਖਾ ਕੇ 2-3 ਵਕਾਲਤੀ ਪ੍ਰੋਗਰਾਮਾਂ ਵਿੱਚ ਗਾਲਾਂ ਕੱਢ ਕੇ ਊਲ ਫਜ਼ੂਲ ਬੋਲੇਗਾ। ਪਰ ਮੈਂ ਰਣਜੀਤ ਸਿੰਘ ਜੀ ਨੂੰ ਇੱਕ ਪ੍ਰਚਾਰਕ ਭਰਾ ਜਾਣ ਕੇ ਇਹ ਧਿਆਨ ਦਿਵਾਉਣਾ ਚਾਹੁੰਦਾ ਹਾਂ ਕਿ ਕਿਸੇ ਗਲਤ ਫਹਿਮੀ ਵਿੱਚ ਜਾਂ ਫਿਰ ਕਾਹਲੀ ਵਿੱਚ ਕਹੀ ਹੋਈ ਗੱਲ ਭਵਿੱਖ ਵਿੱਚ ਰਾਹ ਰੁਕਾਵਟ ਬਣਦੀ ਹੈ। ਵੀਰ ਰਣਜੀਤ ਸਿੰਘ ਟੱਡਰੀਆਂ ਵਾਲੇ ਬਾਰੇ ਮੇਰੇ ਵਿਚਾਰਾਂ ਨੂੰ ਕੋਈ ਇੰਜ ਨਾ ਸਮਝੇ ਕਿ ਅਸੀਂ ਪ੍ਰਚਾਰਕ ਆਪਸ ਵਿੱਚ ਝਗੜੇ ਜਾਂ ਫਿਰ ਉਲਝ ਰਹੇ ਹਾਂ, ਇਹ ਗਲਤ ਕਿਆਫਾ ਸਮਝਿਆ ਜਾਵੇਗਾ। ਜਿਸਨੇ ਵੀ ਅਜੇ ਰਣਜੀਤ ਸਿੰਘ ਟੱਡਰੀਆਂ ਵਾਲੇ ਦੇ ਰੱਬ ਜਾਂ ਨਿਯਮ ਬਾਰੇ ਵਿਚਾਰ ਨਹੀਂ ਸੁਣੇ, ਖਾਸ ਕਰਕੇ ਉਹਨਾਂ ਨੂੰ ਮੇਰੀ ਲਿਖਤ ਵਿੱਚੋਂ ਇਹ ਜਾਪੇਗਾ। ਇਸ ਕਰਕੇ ਉਹਨਾਂ ਵੀਰਾਂ ਭੈਣਾਂ ਨੂੰ ਮੇਰੀ ਪੁਰਜ਼ੋਰ ਬੇਨਤੀ ਹੈ ਕਿ ਉਹ ਪਹਿਲਾਂ ਭਾਈ ਰਣਜੀਤ ਸਿੰਘ ਟੱਡਰੀਆਂ ਵਾਲਿਆਂ ਦੀ ਵੀਡੀਓ ਸੁਣ ਲੈਣ, ਫਿਰ ਆਪਣੇ ਸੱਭਿਅਕ ਸ਼ਬਦਾਵਲੀ ਵਿੱਚ ਵਿਚਾਰ ਦੇਣ ਕਿ ਇਸ ਤਰ੍ਹਾਂ ਦੀ ਕਿਸੇ ਸੰਸਥਾ ਜਾਂ ਉਸ ਸੰਸਥਾ ਦੇ ਪ੍ਰਚਾਰਕਾਂ ਨੂੰ ਬੇਲੋੜਾ ਪੰਡੀ ਜਾਣਾ ਕਿ ਇਹ ਸਿਆਣਪ ਹੈ। ਮਿਸ਼ਨਰੀ ਪ੍ਰਚਾਰਕਾਂ ਨੂੰ ਤਿਆਰ ਕਰਨ ਵਾਲੇ ਪ੍ਰਿੰਸੀਪਲ ਜਗਜੀਤ ਸਿੰਘ, ਪ੍ਰਿੰਸੀਪਲ ਕਵਰ ਮਹਿੰਦਰ ਪ੍ਰਤਾਪ ਸਿੰਘ, ਮਹਿੰਦਰ ਸਿੰਘ ਜੋਸ਼, ਪ੍ਰਿੰਸੀਪਲ ਹਰਭਜਨ ਸਿੰਘ ਜੀ ਜਾਂ ਹੋਰ ਵੀ ਬੇਅੰਤ ਗੁਰਮਤ ਨੂੰ ਪ੍ਰਣਾਏ। ਮਿਸ਼ਨਰੀ ਬਜ਼ੁਰਗਾਂ ਵੀਰਾਂ ਨੇ ਜੋ ਮਿਸ਼ਨਰੀ ਪ੍ਰਚਾਰਕ ਤਿਆਰ ਕੀਤੇ ਨੇ ਉਹ ਅੱਜ ਸਭ ਪ੍ਰਚਾਰਕ ਅਕਾਲ ਪੁਰਖ ਜਾਂ ਉਸਦੇ ਬਣਾਏ ਅਟਲ ਨਿਯਮਾਂ ਤੋਂ ਅਣਜਾਣ ਰਹੇ ਹਨ। ਇਸ ਤਰ੍ਹਾਂ ਦਾ ਸੋਚਣਾ ਜਾਂ ਫਜ਼ੂਲ ਪੰਡਣਾ ਉਹਨਾਂ ਵੱਲੋਂ ਹੀ ਮੰਨਿਆ ਜਾ ਸਕਦਾ ਹੈ ਜਿਨ੍ਹਾਂ ਨੇ ਅਜੇ ਗੁਰਮਤ ਮਿਸ਼ਨਰੀ ਲਿਟਰੇਚਰ ਪੜ੍ਹਿਆ ਹੀ ਨਹੀਂ। ਕਿਰਪਾ ਕਰਕੇ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਇਹ ਦੱਸੋ ਕਿ ਇਸ ਮਿਸ਼ਨਰੀ ਪ੍ਰਚਾਰਕ ਨੇ ਬ੍ਰਾਹਮਣੀ ਰੱਬ ਦਾ ਪ੍ਰਚਾਰ ਕੀਤਾ ਹੈ, ਉਹ ਵੀ ਕਿਸੇ ਪ੍ਰੂਫ ਸਹਿਤ। ਬਿਊਰੋ ਰਿਪੋਰਟ, ਸਿੱਖ ਨਿਊਜ਼ ਐਕਸਪ੍ਰੈਸ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।